ਤੂੰ ਜੰਮੀ ਸੀ ਨਾ, ਤੇਰੇ ਆਲਸ ਰੱਬ ਨੂੰ ਮੈਂ ਆਪਣੀ ਰਿਆਸਤ ਤੋਂ ਹਮੇਸ਼ਾ ਹਮੇਸ਼ਾ ਲਈ ਕੱਢ ਦਿੱਤਾ। ਰੱਬ ਖੁਦਾ ਭਗਵਾਨ, ਇਹ ਸਭ ਝੂਠ ਹੈ, ਝੂਠ ਹੈ। ਰੱਬ ਹੈ ਪਿਤਾ ਜੀ, ਜੋ ਪੱਥਰ ਵਿੱਚ ਕੀੜੇ ਨੂੰ ਮਰ ਨਹੀਂ ਦਿੰਦਾ, ਜੋ ਸੁੱਤੇ ਪਏ ਪੰਛੀਆਂ ਨੂੰ ਟਾਣੀਆਂ ਤੋਂ ਡਿੱਗਣ ਨਹੀਂ ਦਿੰਦਾ, ਜੋ ਸਭ ਨੂੰ ਖਾਣ ਨੂੰ ਦਿੰਦਾ, ਮੇਰਾ ਪਰਮਾਤਮਾ। ਤੇਰੇ ਪਿਤਾ ਜੀ ਨੂੰ ਪਰਮਾਤਮਾ ਦੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਪਰ ਮੈਂ ਤਾਂ ਉਹਨਾਂ ਨੂੰ ਬਚਪਨ ਤੋਂ ਹੀ ਨਹੀਂ ਚੰਗੀ ਲੱਗਦੀ, ਕਿਉਂਕਿ ਮੈਂ ਉਹਨਾਂ ਦੇ ਵਾਰਸ ਦੀ ਜਗ੍ਹਾ ਪੈਦਾ ਹੋਈ ਹਾਂ ਨਾ। ਮੈਂ ਤੁਹਾਡੇ ਕੋਲੋਂ ਤੁਹਾਡੇ ਜਿਗਰ ਦਾ ਟੁਕੜਾ ਮੰਗ ਰਿਹਾ। ਸਾਡੇ ਫਰਜ਼ੰਦ ਨੂੰ ਤੁਹਾਡੀ ਬੇਟੀ ਪਸੰਦ ਹੈ। ਹੁਣ ਸਮਾਂ ਆ ਗਿਆ ਮਹਾਰਾਜ ਦੇ ਜ਼ਖਮਾਂ ਤੇ ਟਕੋਰ ਕਰਨ ਦਾ। ਮੇਰੀ ਪੂਰੀ ਪੱਟੀ ਰਿਆਸਤ ਦੇ ਵਿੱਚ ਕਿਸੇ ਦੀ ਇੰਨੀ ਜ਼ਰੂਰਤ ਨਹੀਂ ਕਿ ਮੇਰੇ ਹੁਕਮ ਦੀ ਅਦੂਲੀ ਕਰ ਸਕੇ। ਮੇਰਾ ਵਿਸ਼ਵਾਸ, ਮੇਰੇ ਸਵਾਸ, ਮੇਰਾ ਬਾਬਾ ਨਾਨਕ। ਫੈਸਲਾ ਤਾਂ ਕੁਦਰਤ ਨੇ ਕੀਤਾ, ਫਿਰ ਉਹ ਮੈਨੂੰ ਕਿਉਂ ਸਜ਼ਾ ਦੇ ਰਿਹਾ? ਉਸ ਇਨਸਾਨ ਦੇ ਵਿਰੁੱਧ ਖੜੀ ਹੋ ਗਈ ਹੈ ਜੋ ਆਪਣੀ ਜ਼ੁਬਾਨ ਚੋਂ ਕਹੇ ਬੋਲਾਂ ਨੂੰ ਰੱਬ ਦੇ ਬੋਲਾਂ ਤੋਂ ਵੀ ਉੱਚਾ ਮੰਨਦਾ ਹੋਵੇ। ਰੱਬ ਰੱਬ ਰੱਬ, ਅਜੇ ਇਹਦੇ ਚੋਂ ਰੱਬ ਗਿਆ ਨਹੀਂ। ਮੈਂ ਹੁਣ ਉਹ ਕਰਾਂਗਾ ਕਿ ਲੋਕ ਹਰ ਨਕਸ਼ ਤਾਂ ਨਾ ਭੁੱਲ ਜਾਣ। ਰਜ਼ਾ 'ਚ ਰਹਿਣਾ ਤਾਂ ਕੋਈ ਤੁਹਾਡੇ ਕੋਲੋਂ ਸਿੱਖੇ। ਤੁਰ ਤਰ ਗਾਹੋਂ ਲਿਖੀਆਂ ਲਿਖੀਆਂ, ਕੋਈ ਨਹੀਂ ਸਕਦਾ ਟਾਲ, ਜਿਸ ਰੱਬ ਨੇ ਦੁਨੀਆ ਸਾਜੀ, ਉਸ ਤੇ ਕਾਹਦੇ ਸਵਾਲ।